ਬਾਂਸੁਰੀ ਸਾਜ਼ ਤਾਂ ਬਹੁਤ ਵਧੀਆ, ਪਰ ਬਹੁਤੇ ਲੋਕ ਜਿਹੜੇ ਇਹਨੂੰ ਵਜਾਉਣ ਲੱਗਦੇ ਆ, ਪਹਿਲਾਂ ਤਾਂ ਵਜਾਉਂਦੇ ਹੀ ਲੋਕ ਘੱਟ ਨੇ, ਪਰ ਜਿਹੜੇ ਲੱਗਦੇ ਵੀ ਆ ਉਹ ਬਹੁਤਾ ਸਿੱਖਣ ਤੋਂ ਪਹਿਲਾਂ ਹੀ ਇਹਨੂੰ ਛੱਡ ਦਿੰਦੇ ਆ। ਕਿਉਂ? ਕਿਉਂਕਿ ਜਦੋਂ ਅਸੀਂ ਕੋਈ ਹੋਰ ਸਾਜ਼ ਸਿੱਖਦੇ ਹਾਂ ਤਾਂ ਘੱਟੋ ਘੱਟ ਅਸੀਂ ਉਸ ਸਾਜ਼ 'ਤੇ ਹੱਥ ਮਾਰੀਏ, ਹਾਰਮੋਨੀਅਮ 'ਤੇ, ਗਿਟਾਰ 'ਤੇ, ਕਿਸੇ ਵੀ ਚੀਜ਼ 'ਤੇ, ਤਾਂ ਉਹਦੇ ਵਿੱਚੋਂ ਕੋਈ ਨਾ ਕੋਈ ਆਵਾਜ਼ ਜ਼ਰੂਰ ਆਉਂਦੀ ਹੈ। ਅਤੇ ਪਰ ਬਾਂਸੁਰੀ ਇੱਕ ਐਸਾ ਸਾਜ਼ ਹੈ ਕਿ ਇਹਦੇ ਵਿੱਚੋਂ ਆਵਾਜ਼ ਕੱਢਣੀ ਬੜੀ ਮੁਸ਼ਕਿਲ ਹੈ। ਜਦੋਂ ਬੰਦਾ ਪਹਿਲਾਂ ਪਹਿਲਾਂ ਬਾਂਸੁਰੀ ਫੜਦਾ ਅਤੇ ਆਪਣੇ ਬੁੱਲ੍ਹਾਂ ਨਾਲ ਲਾਉਂਦਾ ਅਤੇ ਇਹ ਕੋਈ ਆਵਾਜ਼ ਕੱਢਣ ਦੀ ਬਜਾਏ ਇਹ 'ਚੋਂ ਇੱਦਾਂ ਦੀਆਂ ਆਵਾਜ਼ਾਂ ਆਉਣੀਆਂ, ਜੋ ਮਰਜ਼ੀ ਕਰ ਲਓ, ਇਹ ਆਹ ਆਵਾਜ਼ ਨਹੀਂ ਕੱਢਦੀ। ਸੋ ਇਹ ਆਵਾਜ਼ ਕੱਢਣ ਲਈ ਥੋੜ੍ਹੀ ਜਿਹੀ ਮਿਹਨਤ ਦੀ ਲੋੜ ਹੈ ਅਤੇ ਟੈਕਨੀਕ ਦੀ ਲੋੜ ਹੈ। ਅਤੇ ਹੁਣ ਅਸੀਂ ਉਹ ਟੈਕਨੀਕ ਸਿੱਖਣੀ ਆ ਅੱਜ। ਅਤੇ ਸਭ ਤੋਂ ਪਹਿਲਾਂ ਇਹੋ ਜਿਹੀ ਬਾਂਸੁਰੀ 'ਤੇ ਸਿੱਖਣ ਦੀ ਲੋੜ ਨਹੀਂ। ਇਹ ਈ ਦੀ ਬਾਂਸੁਰੀ ਹੈ, ਬਹੁਤ ਬੜੀ ਬਾਂਸੁਰੀ ਹੈ। ਸਿੱਖਣ ਦੇ ਲਈ ਬਾਂਸੁਰੀ ਚਾਹੀਦੀ ਹੈ ਏ ਦੀ ਜਾਂ ਬੀ ਦੀ ਜਾਂ ਸੀ ਦੀ। ਮੈਂ ਤੁਹਾਨੂੰ ਦਿਖਾ ਦਿੰਦਾ ਉਹ ਬਾਂਸੁਰੀਆਂ। ਇਹ ਬਾਂਸੁਰੀ ਏ ਦੀ ਬਾਂਸੁਰੀ ਹੈ ਅਤੇ ਆਹ ਬੀ ਦੀ ਹੈ ਅਤੇ ਆਹ ਸੀ ਦੀ। ਅਤੇ ਅੱਜ ਮੇਰਾ ਖਿਆਲ ਸਭ ਤੋਂ ਪਹਿਲਾਂ ਆਵਾਜ਼ ਕੱਢਣ ਦੇ ਲਈ ਸੀ ਦੀ ਬਾਂਸੁਰੀ 'ਤੇ ਕੰਮ ਕਰਦੇ ਹਾਂ। ਜਦੋਂ ਅਸੀਂ ਛੋਟੀ ਬਾਂਸੁਰੀ 'ਤੇ ਸਿੱਖਦੇ ਹਾਂ ਤਾਂ ਉਹਦਾ ਇੱਕ ਹੋਰ ਵੀ ਫਾਇਦਾ ਕਿ ਛੋਟੀ ਬਾਂਸੁਰੀ ਦੇ ਵਿੱਚੋਂ ਆਵਾਜ਼ ਬਹੁਤ ਸੌਖੀ ਨਿਕਲਦੀ ਆ। ਕਈ ਬੰਦੇ ਜਦੋਂ ਮੂੰਹ ਨੂੰ ਲਾਉਂਦੇ ਆ ਉਹ ਕੋਈ ਨਾ ਕੋਈ ਆਵਾਜ਼ ਉਹ 'ਚੋਂ ਨਿਕਲਦੀ ਆ, ਅਤੇ ਬੜੀ ਬਾਂਸੁਰੀ 'ਚੋਂ ਆਵਾਜ਼ ਕੱਢਣ ਲਈ ਟੈਕਨੀਕ ਦੀ ਜ਼ਰੂਰਤ ਜ਼ਿਆਦਾ, ਪਰ ਅਸੀਂ ਇਹਦੇ 'ਤੇ ਸਿੱਖਣਾ। ਸੋ ਇਹ ਤੋਂ ਪਹਿਲਾਂ ਕਿ ਤੁਸੀਂ ਫੂਕ ਮਾਰੋ ਜਾਂ ਬਾਂਸੁਰੀ ਨੂੰ ਮੂੰਹ ਨਾਲ ਲਾਓ, ਸਭ ਤੋਂ ਪਹਿਲਾਂ ਇਹਦੇ 'ਤੇ ਹੱਥ ਰੱਖਣਾ ਸਿੱਖਣਾ। ਆਹ 3 ਉਂਗਲੀਆਂ ਇਹਨਾਂ 3 ਹੋਲਾਂ 'ਤੇ ਜਾਣੀਆਂ ਅਤੇ ਚੀਚੀ ਉਂਗਲੀ ਨੇ ਇੱਥੇ ਰੈਸਟ ਕਰਨਾ, ਅੰਗੂਠਾ ਇਹਦੇ ਥੱਲੇ ਆਉਣਾ ਅਤੇ ਉਂਗਲੀਆਂ ਢਿੱਲੀਆਂ ਚਾਹੀਦੀਆਂ। ਇੱਦਾਂ ਪੋਟਿਆਂ ਦੇ ਨਾਲ ਨਹੀਂ ਇਹਨੂੰ ਦੱਬਣਾ। ਆਹ ਪੈਡ, ਉਂਗਲੀਆਂ ਦੇ ਪੈਡ ਇਹਦੇ ਉੱਤੇ ਆਉਣੇ ਆ। ਇਹਦੇ ਕਈ ਕਾਰਨ ਹੈ। ਇੱਕ ਤਾਂ ਇਹ ਕਿ ਇੱਥੋਂ ਸਾਡੀਆਂ ਉਂਗਲੀਆਂ ਮੋਟੀਆਂ ਹੁੰਦੀਆਂ ਅਤੇ ਹੋਲ ਬੰਦ ਚੰਗੇ ਤਰੀਕੇ ਨਾਲ ਹੋ ਜਾਂਦੇ। ਇਹ ਬਿਲਕੁਲ ਬੰਦ ਹੋਣਾ ਚਾਹੀਦਾ ਹੋਲ। ਮਾੜਾ ਜਿਹਾ ਵੀ ਲੀਕ ਹੁੰਦਾ ਹੋਵੇ ਤਾਂ ਆਵਾਜ਼ ਨਹੀਂ ਆਉਣੀ। ਅਤੇ ਦੂਸਰੀ ਗੱਲ ਹੈਗੀ ਆ ਕਿ ਇੱਥੇ ਅੱਧੇ ਸੁਰ ਜਦੋਂ ਵਜਾਈਦੇ ਅਤੇ ਉਹ ਅੱਧੇ ਸੁਰ ਵਜਾਉਣੇ ਸੌਖੇ ਇਸ ਤਰੀਕੇ ਨਾਲ, ਇਹਦਾ ਪੋਟਿਆਂ ਨਾਲ ਫੜਨ ਨਾਲ। ਅਤੇ ਤੀਜਾ ਹੈਗਾ ਕਿ ਜਦੋਂ ਮੀਂਹ ਲਾਉਣੀ ਹੋਵੇ ਅਤੇ ਉਹ ਆਟੋਮੈਟਿਕ ਹੱਥ ਢਿੱਲਾ ਸੋਹਣਾ ਇੱਦਾਂ ਚੱਲਦਾ, ਇੱਥੋਂ ਹੱਥ ਖਿੱਚਿਆ ਜਾਂਦਾ। ਅਤੇ ਚੌਥੀ ਗੱਲ ਹੈਗੀ ਆ ਕਿ ਜਦੋਂ ਆਪਾਂ ਬਾਂਸੁਰੀ ਵਜਾਉਂਦੇ ਹਾਂ ਇਸ ਸਾਈਜ਼ ਦੀ, ਅਤੇ ਜੇ ਅਸੀਂ ਇਹਨੂੰ ਪੋਟਿਆਂ ਨਾਲ ਵਜਾਉਂਦੇ ਹੋਈਏ ਤਾਂ ਆਹ ਦੇਖੋ ਆਹ ਖਿੱਚ ਹੋ ਜਾਂਦਾ ਬਹੁਤ ਹੱਥ। ਅਤੇ ਪਰ ਜੇ ਅਸੀਂ ਇੱਦਾਂ ਵਜਾਉਂਦੇ ਹੋਈਏ ਤਾਂ ਸਮਾਂ ਇਹ ਤੋਂ ਵੀ ਬੜੀ ਵਜਾ ਸਕਦੇ ਹਾਂ ਬਾਂਸੁਰੀ। ਆਹ ਹੋਰ ਵੀ ਹੈ, ਐਡੀ ਬੜੀ ਵੀ, ਡੀ ਦੀ ਫਲੂਟ ਵੀ ਵੱਜ ਸਕਦੀ ਹੈ। ਅਤੇ ਸੋ ਹੱਥ ਰੱਖਣਾ ਹੈਗਾ ਇੱਦਾਂ ਢਿੱਲਾ, ਇਸ ਤਰੀਕੇ ਨਾਲ। ਅਤੇ ਜਿਹੜਾ ਦੂਸਰਾ ਹੱਥ ਹੈ ਖੱਬਾ, ਇਹ 3 ਉਂਗਲੀਆਂ ਇੱਥੇ, ਅੰਗੂਠਾ ਥੱਲੇ, ਬਿਲਕੁਲ ਉਹ ਤੋਂ ਆਪੋਜ਼ਿਟ। ਉਹ ਅੰਗੂਠਾ ਇੱਧਰ ਨੂੰ, ਆਹ ਅੰਗੂਠਾ ਇੱਧਰ ਨੂੰ। ਅਤੇ ਜਿੱਦਾਂ ਜਿੱਦਾਂ ਬਾਂਸੁਰੀ ਦਾ ਸਾਈਜ਼ ਵਧੀ ਜਾਣਾ ਸ਼ਾਇਦ ਅੰਗੂਠਾ ਇੱਧਰ ਆਈ ਜਾਵੇ। ਜਿਵੇਂ ਕਿ ਮੈਂ ਤੁਹਾਨੂੰ ਇੱਕ ਹੋਰ ਉਦਾਹਰਨ ਦਿੰਦਾ। ਜਿਵੇਂ ਕਿ ਇਸ ਬਾਂਸੁਰੀ ਦੇ ਵਿੱਚ, ਇਹਦੇ ਵਿੱਚ ਆਹ ਤਾਂ ਅੰਗੂਠਾ ਥੱਲੇ ਆਉਂਦਾ, ਪਰ ਆਹ ਅੰਗੂਠਾ ਸਾਨੂੰ ਇੱਧਰ ਦੂਰ ਕਰਨਾ ਪੈਂਦਾ ਕਿਉਂਕਿ ਆਹ ਖੋਲ੍ਹਣ ਦੇ ਲਈ। ਅਤੇ ਉਹ ਵੀ ਕੋਈ ਨਹੀਂ, ਉਹ ਨੈਚੁਰਲੀ ਹੋ ਜਾਂਦਾ। ਇੱਦਾਂ ਥੱਲੇ ਵੀ ਫੜ ਸਕਦੇ ਪਰ ਉਹ ਉਂਗਲੀ ਉਹ ਉੱਥੇ ਜਾਂਦੀ ਨਹੀਂ। ਫਿਰ ਜੇ ਇੱਦਾਂ ਤਾਂ ਸੌਖੀ ਚੱਲ ਜਾਂਦੀ ਹੈ। ਅਤੇ ਚਲੋ ਉਹ ਬਾਅਦ ਵਿੱਚ ਸਹੀ। ਅਤੇ ਆਹ 3 ਉਂਗਲੀਆਂ ਇੱਦਾਂ, ਆਹ 3 ਉਂਗਲੀਆਂ ਇੱਦਾਂ, ਬਸ ਇੱਦਾਂ ਫੜ ਕੇ ਬਾਂਸੁਰੀ ਇਹਨੂੰ ਪਹਿਲਾਂ ਇਹੀ ਸਿੱਖਣਾ। ਜਦੋਂ ਇੱਦਾਂ ਬਿਲਕੁਲ ਫੜਨੀ ਆ ਗਈ ਬਾਂਸੁਰੀ, ਫਿਰ ਇਹਨੂੰ ਬੁੱਲ੍ਹਾਂ 'ਤੇ ਲਿਆਉਣਾ। ਬੁੱਲ੍ਹਾਂ ਨੂੰ ਮਾੜੇ ਜਿਹਾ ਗਿੱਲੇ ਕਰ ਲਓ ਅਤੇ ਬਿਲਕੁਲ ਬਾਂਸੁਰੀ ਨੂੰ ਵਿਚਾਲੇ ਲਿਆ ਕੇ ਆਪਣੇ ਬੁੱਲ੍ਹਾਂ ਦੇ ਗਲੀ ਨੂੰ ਇੱਦਾਂ ਹੱਥ ਨਾਲ ਫੜ ਕੇ ਵਿਚਾਲੇ ਲਿਆ ਕੇ ਇੱਥੇ ਮੋੜ ਦੇਣਾ। ਅਤੇ ਫਿਰ ਫੂਕ ਮਾਰਨ ਦੀ ਕੋਸ਼ਿਸ਼ ਕਰਨ ਤੋਂ ਪਹਿਲਾਂ ਆਹ ਹੱਥ ਚੱਕ ਲੈਣੇ ਆ। ਉਹ ਕਿਉਂ? ਕਿਉਂਕਿ ਜੇ ਇੱਥੇ ਕੋਈ ਹੱਥ ਤੁਹਾਡਾ ਠੀਕ ਨਹੀਂ ਰੱਖ ਹੋਇਆ, ਜਿਹੜਾ ਕਿ ਪਹਿਲਾਂ ਪਹਿਲਾਂ ਬਹੁਤ ਚਾਂਸ ਆ ਕਿ ਕੋਈ ਨਾ ਕੋਈ ਉਂਗਲੀ ਗਲਤ ਰੱਖ ਹੋਈ ਹੋਣੀ ਹੈ, ਅਤੇ ਆਵਾਜ਼ ਉਹਦੇ ਕਰਕੇ ਨਹੀਂ ਆਉਣੀ, ਤੁਸੀਂ ਕਹਿਣਾ ਮੈਂ ਫੂਕ ਨਹੀਂ ਸਹੀ ਮਾਰ ਰਿਹਾ। ਸੋ ਇਸ ਕਰਕੇ ਕੀ ਕਰਨਾ, ਹੱਥ ਰੱਖ ਕੇ ਉਂਗਲੀਆਂ ਦੇ ਇੱਥੇ ਲਿਆ ਕੇ ਇਹਨੂੰ ਇੱਦਾਂ ਟਰਨ ਕਰਕੇ ਆਹ ਉਂਗਲੀਆਂ ਚੱਕ ਲੈਣੀਆਂ।
ਫਿਰ ਵੀ ਬਹੁਤੀ ਆਸ ਨਹੀਂ ਰੱਖਣੀ ਕਿ ਬਾਂਸਰੀ ਆਵਾਜ਼ ਬਹੁਤ ਵਧੀਆ ਪੈਦਾ ਕਰੂਗੀ। ਪਹਿਲਾਂ ਪਹਿਲਾਂ ਬਾਂਸਰੀ ਨੇ ਇੱਦਾਂ ਦੀ ਆਵਾਜ਼ ਪੈਦਾ ਕਰਨੀ ਆ, ਉਹ ਕੋਈ ਨਹੀਂ। ਤੇ ਫਿਰ ਇਹਨੂੰ ਬਾਰ-ਬਾਰ ਰਿਪੀਟ ਕਰਨਾ, ਉਂਗਲੀਆਂ ਰੱਖ ਕੇ ਇੱਥੇ ਲਿਆ ਕੇ ਮਿਡਲ ਟਰਨ ਕਰਕੇ ਹੱਥ ਚੱਕ ਕੇ ਇਹਨੂੰ ਬਾਰ-ਬਾਰ ਰਿਪੀਟ ਕਰਨਾ। ਜਦੋਂ ਇਹ 'ਤੇ ਹੱਥ ਬਿਲਕੁਲ ਟਿਕ ਗਿਆ ਪਰ ਆਵਾਜ਼ ਫਿਰ ਵੀ ਨਾ ਆਵੇ, ਫਿਰ ਕੀ ਕਰਨਾ, ਫਿਰ ਉਂਗਲੀਆਂ ਰੱਖ ਕੇ ਇੱਥੇ ਰੱਖ ਕੇ ਐਂ ਕਰਕੇ ਤੇ ਉਹਨੂੰ ਦੇਖ ਲੈਣਾ ਵੀ ਸ਼ਾਇਦ ਉਹ 1 ਮਿਲੀਮੀਟਰ ਹਾਈ ਉੱਚੀ ਹੋਵੇ ਜਾਂ ਨੀਵੀਂ ਹੋਵੇ। ਕਈ ਵਾਰੀ ਉੱਚੀ ਨੀਵੀਂ ਹੁੰਦੀ, ਮਾੜੀ ਜੇ 1 ਮਿਲੀਮੀਟਰ ਨਾਲੇ ਫਰਕ ਪੈ ਜਾਂਦਾ। ਆਹ ਦੇਖੋ ਆਉਣ ਲਵੇ। ਜਦੋਂ ਆਵਾਜ਼ ਆਉਣ ਲੱਗ ਪਈ ਫਿਰ ਇੱਧਰੋਂ ਇੱਕ ਇੱਕ ਕਰਕੇ ਉਂਗਲੀ ਦੱਬਦੇ ਜਾਣਾ ਉੱਧਰ ਨੂੰ। ਤੇ ਜੇ ਕਿਤੇ ਵਿਚਾਲੇ ਆਵਾਜ਼ ਆਣੋਂ ਹਟ ਜਾਵੇ ਤੇ ਇਹਦਾ ਮਤਲਬ ਉਹ ਉਂਗਲੀ ਤੁਸੀਂ ਠੀਕ ਨਹੀਂ ਦੱਬ ਰਹੇ। ਜਿਵੇਂ ਕਿ ਆਹ ਦੇਖੋ ਉਂਗਲੀ ਢਿੱਲੀ ਹੋਈ ਤਾਂ ਆਵਾਜ਼ ਖਰਾਬ ਹੋ ਗਈ। ਫਿਰ ਉਹ ਉਂਗਲੀ ਨੂੰ ਠੀਕ ਕਰਨਾ, ਦੇਖਣਾ ਵੀ ਟਾਈਟ ਨਹੀਂ ਹੈ। ਤੇ ਹੌਲੀ ਹੌਲੀ ਫਿਰ ਤੁਹਾਡਾ ਇੰਨਾ ਤਜਰਬਾ ਹੋ ਜਾਣਾ ਕਿ ਮੈਂ ਕੈਮਰੇ ਵੱਲ ਦੇਖ ਰਿਹਾ, ਤੁਹਾਨੂੰ ਬਾਂਸਰੀ ਦਾ ਪਤਾ ਵੀ ਨਹੀਂ ਬਾਂਸਰੀ ਕਿੱਧਰ ਨੂੰ ਇਹਦਾ ਮੂੰਹ ਹੈ, ਕਿੱਧਰ ਨੂੰ ਇਹਦਾ ਦੂਜਾ ਆ। ਤੁਸੀਂ ਇੱਦਾਂ ਪਈ ਆ ਬਾਂਸਰੀ, ਉਹਨੂੰ ਚੱਕੋ ਤੇ ਉਹ ਨੈਚੁਰਲੀ ਤੁਹਾਡੇ ਹੱਥ 'ਚ ਮਹਿਸੂਸ ਹੋਣ ਲੱਗ ਪੈਂਦੀ ਚੀਜ਼। ਫਿਰ ਤੇ ਇਹ ਤੋਂ ਪਹਿਲਾਂ ਕਿ ਤੁਹਾਨੂੰ ਪਤਾ ਲੱਗੇ ਤੁਹਾਡੇ ਹੱਥ ਐਂ ਟਿਕੇ ਹੋਣੇ ਉੱਥੇ ਜਿੱਥੇ ਜਾਣੇ ਚਾਹੀਦੇ। ਤੇ ਜਦੋਂ ਇੱਦਾਂ ਲੈਣਾ ਤੁਹਾਨੂੰ ਐਂ ਕਰਨ ਦੀ ਫਿਰ ਲੋੜ ਨਹੀਂ, ਉਹ ਪਹਿਲਾਂ ਹੀ ਉੱਥੇ ਜਾਂਦੀ ਆ। ਤੇ ਉਹ ਥੋੜ੍ਹੀ ਜਿਹੀ ਮਿਹਨਤ ਦੀ ਲੋੜ ਹੈ। ਤੇ ਇੱਕ ਵਾਰੀ ਫਿਰ ਹੱਥ ਰੱਖ ਕੇ ਬੁੱਲਾਂ ਨੂੰ ਲਾ ਕੇ ਟਰਨ ਕਰਕੇ ਤੇ ਆਹ ਹੱਥ ਚੱਕ ਲੈਣੇ ਸਾਰੇ। ਫਿਰ ਜਦੋਂ ਆਵਾਜ਼ ਆਉਣ ਲੱਗ ਪਈ ਇੱਕ ਇੱਕ ਕਰਕੇ ਰੱਖਣੇ। ਤੇ ਬਹੁਤ ਬੇਸਿਕ ਲੈਸਨ ਆ, ਪਰ ਇਹਨੂੰ ਵਾਰ-ਵਾਰ ਕਰਨਾ। ਜਦੋਂ ਤੱਕ ਇਹ ਨਹੀਂ ਹੁੰਦਾ ਉਦੋਂ ਤੱਕ ਗਾਂਹ ਵਧਣਾ ਨਹੀਂ। ਤੇ ਗਾਂਹ ਦੇ ਲੈਸਨ ਦੇ ਵਿੱਚ ਅਸੀਂ ਇਹ ਦੇਖਾਂਗੇ ਕਿ ਬਾਂਸਰੀ 'ਤੇ ਨੈਚੁਰਲ ਸਕੇਲ ਕਿੱਦਾਂ ਵਜਾਉਣਾ।